सत श्री अकाल दोस्तों, तुहाडा सारयां दा एक बार फिर तो आई न्यूज़ पंजाब दीआं खबरां विच स्वागत है। तुसी इत्थे हर खबर एक एक करके विस्तार विच जाणोगे, पर उस तो पहला तुहानू सब नू एक बेनती है कि इस वीडियो नू लाइक करो ते पूरा जरूर देखो। आओ जानदे हां अज दी पहली वड्डी खबर। केजरीवाल दा कैप्टन ते पलटवार, कहा केंद्र नाल सेटिंग करके किसानी अंदोलन वेच दिता। जी हां, दस दईए के केंद्र सरकार दे नवे खेती कानूना खिलाफ किसान अंदोलन जारी है। दिल्ली दीआं वख-वख सरहदां ते किसान डटे हुए हन अते अज अंदोलन दा 19वां दिन है। किसान जथेबंदियां दे आगू अज दिल्ली दे सारे नाकियां ते भुख हड़ताल ते बैठे हन। इस नूं लै के केजरीवाल अते पंजाब दे मुख्यमंत्री कैप्टन अमरिंदर सिंह विचाले शब्दी बयानबाजी शुरू हो गई। कैप्टन ने केजरीवाल दे वर्तन नूं नाटक कहा। केजरीवाल ने ट्विटर ते पंजाब दे मुख्यमंत्री कैप्टन अमरिंदर सिंह नूं इस दा जवाब दिता है। केजरीवाल ने कहा, कैप्टन साहब ने तां अपने पुत्तर नूं इनफोर्समेंट डायरेक्टोरेट दा केस मुआफ करवाउण लई केंद्र सरकार नाल सैटिंग कर लई है। केजरीवाल ने लिखिया के कैप्टन जी, मैं शुरू तो ही किसानां नाल खड़ा हां। दिल्ली दे स्टेडियम जेल नहीं बनन दिते, केंद्र नाल लड़िया। मैं किसानां दा सेवादार बन के उन्हां दी सेवा कर रहा हां। तुसी तां अपने पुत्तर दे ईडी केस नूं मुआफ करवाउण लई केंद्र नाल सैटिंग कर लई ते किसानां दा अंदोलन वेच दिता। प्राइवेट कंपनी वालों 1,00,000 महिला अध्यापकां लई भर्ती। जी हां, दस दईए कि महिला टीचरां लई चंगी खबर है। बच्चियां नूं ऑनलाइन कोडिंग सिखाउण वाली कंपनी वाइट हट जूनियर वर्ल्ड वाइड एक्सपेंशन मुहिम तहत गैर अंग्रेजी देशां विच भी दाखल होएगी। कंपनी ब्राजील ते मैक्सीको विच भी प्रवेश करेगी ते गणित दीआं क्लासां शुरू करेगी। इस विस्तार योजनावां तहत अगले 3 सालां विच कंपनी 1,00,000 महिला अध्यापकां दी भर्ती करेगी। वाइट हट जूनियर ਨੂੰ ਭਾਰਤ ਸਮੇਤ ਅਮਰੀਕਾ, ਬ੍ਰਿਟੇਨ, ਨਿਊਜ਼ੀਲੈਂਡ ਤੇ ਆਸਟ੍ਰੇਲੀਆ ਵਿੱਚ ਸਫਲਤਾ ਮਿਲ ਚੁੱਕੀ ਹੈ। ਇਸ ਵਿੱਚ ਤਕਰੀਬਨ 1.5 ਲੱਖ ਵਿਦਿਆਰਥੀ, 11,000 ਅਧਿਆਪਕ ਤੇ ਕੁੱਲ 40,000 ਕਲਾਸਾਂ ਵਿੱਚ ਸਿਖਲਾਈ ਦਿੱਤੀ ਗਈ। ਇਹ ਵਿਦਿਆਰਥੀ ਉਹ ਹਨ ਜੋ ਫੀਸਾਂ ਦਾ ਭੁਗਤਾਨ ਕਰਦੇ ਨੇ। ਅਗਲੇ 3 ਸਾਲਾਂ ਦੌਰਾਨ ਭਾਰਤ ਵਿੱਚ 1,00,000 ਅਧਿਆਪਕਾਂ ਲਈ ਨੌਕਰੀਆਂ ਪੈਦਾ ਹੋਣਗੀਆਂ ਤੇ ਇਹ ਸਾਰੀਆਂ ਔਰਤਾਂ ਲਈ ਹੋਣਗੀਆਂ। ਕੋਰੋਨਾ ਨਾਲ ਗਈ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਾਨ। 4 ਹਫ਼ਤੇ ਪਹਿਲਾਂ ਪਾਏ ਗਏ ਸਨ ਪੋਜ਼ਿਟਿਵ। ਜੀ ਹਾਂ, ਦੱਸ ਦਈਏ ਕਿ ਕੋਰੋਨਾ ਦੀ ਚਪੇਟ ਵਿੱਚ ਆਉਣ ਨਾਲ ਦੱਖਣੀ ਅਫਰੀਕਾ ਦੇ ਪ੍ਰਧਾਨ ਮੰਤਰੀ ਦੀ ਮੌਤ ਹੋ ਗਈ। ਇਸਵਾਟੀਨੀ ਦੇ ਪ੍ਰਧਾਨ ਮੰਤਰੀ ਐਂਬਰੋਜ ਡੱਲਾਮਿਨੀ 1 ਮਹੀਨੇ ਪਹਿਲਾਂ ਕੋਰੋਨਾ ਸਕਾਰਾਤਮਕ ਹੋ ਗਏ ਸਨ। 52 ਸਾਲਾ PM ਡੱਲਾਮਿਨੀ ਦਾ ਦੱਖਣੀ ਅਫਰੀਕਾ ਦੇ ਇੱਕ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ। ਦੱਖਣੀ ਅਫਰੀਕਾ ਦੇ ਦੇਸ਼ ਇਸਵਾਟੀਨੀ ਵਿੱਚ ਸ਼ਾਸਨ ਦਾ ਢੰਗ ਰਾਜਸ਼ਾਹੀ ਹੈ। ਇੱਥੋਂ ਦੀ ਸਰਕਾਰ ਨੇ ਐਤਵਾਰ ਦੇਰ ਰਾਤ ਪ੍ਰਧਾਨ ਮੰਤਰੀ ਦੇ ਦੇਹਾਂਤ ਦਾ ਐਲਾਨ ਕੀਤਾ। ਇਸਵਾਟੀਨੀ ਦੀ ਉਪ ਪ੍ਰਧਾਨ ਮੰਤਰੀ ਥੀਬਾ ਮੂਸੁਕ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਉਨ੍ਹਾਂ ਨੂੰ ਰਾਜ ਪਰਿਵਾਰ ਵੱਲੋਂ ਪ੍ਰਧਾਨ ਮੰਤਰੀ ਅੰਬਰੋਜ ਡੱਲਾਮਿਨੀ ਦੇ ਦੁਖਦਾਈ ਅਤੇ ਅਚਨਚੇਤੀ ਦੇਹਾਂਤ ਬਾਰੇ ਰਾਸ਼ਟਰ ਨੂੰ ਸੂਚਿਤ ਕਰਨ ਦੇ ਆਦੇਸ਼ ਪ੍ਰਾਪਤ ਹੋਏ ਹਨ। PM ਆਵਾਸ ਯੋਜਨਾ ਦਾ 31 ਮਾਰਚ 2021 ਤੋਂ ਪਹਿਲਾਂ ਲਓ ਲਾਭ, ਮਿਲੇਗੀ ਇੰਨੀ ਛੋਟ। ਜੀ ਹਾਂ, ਦੱਸ ਦਈਏ ਕਿ ਕੇਂਦਰ ਸਰਕਾਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਕ੍ਰੈਡਿਟ ਲਿੰਕਡ ਸਬਸਿਡੀ ਸਕੀਮ ਦੇ ਜ਼ਰੀਏ ਵਿਆਜ ਵਿੱਚ ਛੋਟ ਦੇ ਰਹੀ ਹੈ। ਸਰਕਾਰ ਇਸ ਯੋਜਨਾ ਦੀ ਮਿਆਦ 1 ਹੋਰ ਸਾਲ ਵਧਾਉਣ ਜਾ ਰਹੀ ਹੈ। ਇਸ ਦਾ ਐਲਾਨ ਫਰਵਰੀ ਵਿੱਚ ਪੇਸ਼ ਕੀਤੇ ਜਾਣ ਵਾਲੇ ਆਮ ਬਜਟ ਵਿੱਚ ਕੀਤਾ ਜਾ ਸਕਦਾ ਹੈ। ਮੌਜੂਦਾ ਸਮੇਂ ਵਿੱਚ ਇਹ ਯੋਜਨਾ 31 ਮਾਰਚ 2021 ਤੱਕ ਹੈ। ਜੇ ਤੁਸੀਂ ਹੁਣ ਤੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਨਹੀਂ ਲਿਆ ਹੈ ਤਾਂ ਤੁਸੀਂ ਇਸ ਨੂੰ 31 ਮਾਰਚ 2021 ਤੱਕ ਕਰ ਸਕਦੇ ਹੋ। ਨਵਾਂ ਘਰ ਜਾਂ ਫਲੈਟ ਲੈਣ ਵਾਲਿਆਂ ਨੂੰ ਸਭ ਤੋਂ ਜ਼ਿਆਦਾ ਲਾਭ ਮਿਲੇਗਾ। ਵਿਆਜ ਵਜੋਂ 1,00,000 ਰੁਪਏ ਦੀ ਬੱਚਤ ਹੋਵੇਗੀ। ਇਸ ਯੋਜਨਾ ਤਹਿਤ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਨੂੰ ਹੋਮ ਲੋਨ ਤੇ ਵਿਆਜ ਸਬਸਿਡੀ ਦਿੱਤੀ ਜਾਂਦੀ ਹੈ। ਇਹ ਸਬਸਿਡੀ ਵੱਧ ਤੋਂ ਵੱਧ 2.67 ਲੱਖ ਰੁਪਏ ਤੱਕ ਦੀ ਹੋ ਸਕਦੀ ਹੈ। ਸੂਤਰਾਂ ਅਨੁਸਾਰ ਬਜਟ ਤਿਆਰੀ ਨੂੰ ਲੈ ਕੇ ਕੀਤੀ ਜਾ ਰਹੀ ਬੈਠਕ ਵਿੱਚ ਸਿਧਾਂਤਕ ਤੌਰ ਤੇ ਸਹਿਮਤੀ ਦਿੱਤੀ ਗਈ ਹੈ ਕਿ ਕੋਵਿਡ ਆਫ਼ਤ ਦੇ ਵਿਸਤਾਰ ਦੇ ਮੱਦੇਨਜ਼ਰ ਇਸ ਯੋਜਨਾ ਦੀ ਮਿਆਦ ਵਧਾਉਣੀ ਜ਼ਰੂਰੀ ਹੈ ਤਾਂ ਜੋ ਘੱਟ ਆਮਦਨੀ ਦੇ ਨਾਲ ਨਾਲ ਰੀਅਲ ਅਸਟੇਟ ਸੈਕਟਰ ਦੇ ਲੋਕਾਂ ਨੂੰ ਵੀ ਇਸ ਦਾ ਲਾਭ ਮਿਲ ਸਕੇ।
दसवीं ते बारहवीं जमात लई खुले स्कूल बच्चियां लई कीते हे प्रबंध। जी हां, दस दईए कि अज तो हरियाणा विच दसवीं ते बारहवीं जमात लई स्कूल खुल गए हन। पहले दिन अज स्कूल विच घट ही बच्चे विखाई दिते। स्कूल वल्लों आउण वाले बच्चियां दी थर्मल स्कैनिंग ते हथ सैनिटाइज करवाए गए। क्लास विच बच्चियां दी सीटिंग दौरान भी सोशल डिस्टेंसिंग दी पालना यकीनी कीती गई। एक सरकारी स्कूल विच अज सिर्फ 20% ही बच्चे स्कूल विच पुजे। बच्चे स्कूल विच आउण लई उत्साहित विखाई दिते। इस तो पहला 2 नवंबर नूं हरियाणा सरकार ने स्कूल खोलण दे निर्देश दिते सी। कुछ ही दिनां बाद स्कूल विच कोरोना दे केस आउण तों बाद सरकार ने स्कूलां नूं बंद करन दे आदेश दे दिते। हुण फिर स्कूल खुले हन। स्कूल खुलण नाल सिर्फ बच्चियां विच ही नहीं सगों स्टाफ विच भी उत्साह देखण नूं मिलिया। किसानां दे हक विच सरकारी मुलाजम भी डटे। कर्मचारियां तो लैके अफसरां तक ने कीता वड्डा ऐलान। जी हां, दस दईए कि किसानां दा खेती कानूनां दे विरोध विच प्रदर्शन लगातार जारी है। इस शांतमई चल रहे अंदोलन नूं कौमांतरी ते अंतरराष्ट्रीय पद्धर उत्ते भी वड्डा समर्थन हासिल होया। इस दौरान खेतीबाड़ी ते पशु पालन विभाग दे समुचे दर्जा बदर्जा अधिकारियां ते कर्मचारियां ने संघर्षमई किसानां दे संघर्ष विच पूर्ण तौर ते समर्थन दा ऐलान ਕੀਤਾ ਹੈ। ਇਨ੍ਹਾਂ ਅਦਾਰਿਆਂ ਦੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਨੂੰ ਤਕਨੀਕੀ ਅਗਵਾਈ ਦੇਣ ਦੇ ਨਾਲ ਨਾਲ ਉਹਨਾਂ ਨਾਲ ਨੇੜਲਾ ਰਿਸ਼ਤਾ ਖਤਮ ਹੋਣ ਕਰਕੇ ਉਹਨਾਂ ਦੇ ਦੁੱਖ ਸੁੱਖ ਦੇ ਸਾਥੀ ਵੀ ਹਾਂ। ਅੱਜ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਕਾਲ ਦਾ ਸਮਰਥਨ ਕਰਦੇ ਹੋਏ ਜ਼ਿਲ੍ਹਾ ਹੈੱਡਕੁਆਟਰ ਤੇ ਖੇਤੀਬਾੜੀ ਨਾਲ ਜੁੜੇ ਵਿਭਾਗਾਂ ਦੀਆਂ ਸਮੂਹ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਰੋਸ ਧਰਨਾ ਦਿੰਦਿਆਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨ ਵਿੱਚ ਆਪਣਾ ਯੋਗਦਾਨ ਪਾਇਆ। ਉਹਨਾਂ ਐਲਾਨ ਕੀਤਾ ਕਿ ਆਉਂਦੇ ਦਿਨਾਂ ਵਿੱਚ ਉਹ ਕਾਫਲਿਆਂ ਦੇ ਰੂਪ ਵਿੱਚ ਲਗਾਤਾਰ ਜ਼ਿਲ੍ਹਾਵਾਰ ਬੱਸਾਂ ਲੈ ਕੇ ਦਿੱਲੀ ਜਾਣਗੇ ਤੇ ਕਿਸਾਨਾਂ ਦੇ ਇਸ ਅੰਦੋਲਨ ਵਿੱਚ ਤਨੋ ਮਨੋ ਤਨੋ ਪੂਰਾ ਸਹਿਯੋਗ ਦੇਣਗੇ। ਜਨਤਾ ਤੇ ਇੱਕ ਹੋਰ ਮਾਰ, ਰੁਕਣ ਦਾ ਨਾਂ ਨਹੀਂ ਲੈ ਰਹੀ ਮਹਿੰਗਾਈ। ਜੀ ਹਾਂ, ਦੱਸ ਦਈਏ ਕਿ ਮਹਿੰਗਾਈ ਰੁਕਣ ਦਾ ਨਾਮ ਨਹੀਂ ਲੈ ਰਹੀ। ਨਵੰਬਰ ਮਹੀਨੇ ਵਿੱਚ ਵੀ ਥੋਕ ਮਹਿੰਗਾਈ ਦਰ ਵਿੱਚ ਵਾਧਾ ਹੋਇਆ ਹੈ। ਥੋਕ ਮੁੱਲ ਆਧਾਰਿਤ ਮਹਿੰਗਾਈ ਦਰ ਨਵੰਬਰ ਮਹੀਨੇ ਦੌਰਾਨ 1.55% ਰਹੀ ਹੈ। ਇਸ ਤੋਂ ਪਹਿਲਾਂ ਅਕਤੂਬਰ ਮਹੀਨੇ ਵਿੱਚ ਇਹ 1.48% ਸੀ। ਅਕਤੂਬਰ ਵਿੱਚ ਥੋਕ ਮਹਿੰਗਾਈ 8 ਮਹੀਨਿਆਂ ਦੇ ਸਭ ਤੋਂ ਉਚੇਚੇ ਪੱਧਰ ਉੱਤੇ ਸੀ, ਜਿਸ ਵਿੱਚ ਨਵੰਬਰ ਮਹੀਨੇ ਹੋਰ ਵਾਧਾ ਹੋ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਫਰਵਰੀ ਮਹੀਨੇ ਥੋਕ ਮਹਿੰਗਾਈ ਦਰ 2.26% ਉੱਤੇ ਸੀ। ਵਣਜ ਤੇ ਉਦਯੋਗ ਮੰਤਰਾਲੇ ਦੇ ਅੰਕੜਿਆਂ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ। ਵਣਜ ਤੇ ਉਦਯੋਗ ਮੰਤਰਾਲੇ ਨੇ ਦੱਸਿਆ ਕਿ ਮਾਸਿਕ ਥੋਕ ਮੁੱਲ ਸੂਚਕ ਅੰਕ ਆਧਾਰਿਤ ਮਹਿੰਗਾਈ ਦਰ ਨਵੰਬਰ 2020 ਵਿੱਚ 1.55% ਰਹੀ ਹੈ। ਮੰਤਰਾਲੇ ਨੇ ਦੱਸਿਆ ਕਿ 1 ਸਾਲ ਪਹਿਲਾਂ ਦੇ ਇਸ ਸਮੇਂ ਦੌਰਾਨ ਇਹ 0.58% ਰਹੀ ਸੀ। ਕਿਸਾਨ ਅੰਦੋਲਨ ਹੋਰ ਭੜਕਣ ਮਗਰੋਂ ਅਮਿਤ ਸ਼ਾਹ ਨੇ ਸੰਭਾਲਿਆ ਮੋਰਚਾ, ਹੁਣ ਘੜੀ ਜਾ ਰਹੀ ਨਵੀਂ ਰਣਨੀਤੀ। ਜੀ ਹਾਂ, ਦੱਸ ਦਈਏ ਕਿ ਕਿਸਾਨ ਅੰਦੋਲਨ ਹੋਰ ਭੜਕਣ ਮਗਰੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਾਰਾ ਮਾਮਲਾ ਆਪਣੇ ਹੱਥ ਲੈ ਲਿਆ। ਸ਼ਾਹ ਪਿਛਲੇ 2 ਦਿਨਾਂ ਤੋਂ ਬੇਹੱਦ ਸਰਗਰਮ ਨਜ਼ਰ ਆ ਰਹੇ ਹਨ। ਪਿਛਲੇ 2 ਦਿਨਾਂ ਵਿੱਚ ਸ਼ਾਹ ਨੇ 5 ਤੋਂ ਵੱਧ ਮੀਟਿੰਗਾਂ ਕੀਤੀਆਂ ਨੇ। ਅਜੇ ਤੱਕ ਸ਼ਾਹ ਨੇ ਕਿਸਾਨਾਂ ਨਾਲ ਸਿਰਫ 1 ਹੀ ਮੁਲਾਕਾਤ ਕੀਤੀ ਹੈ, ਪਰ ਹੁਣ ਉਹ ਹਰ ਮਸਲੇ ਨੂੰ ਖੁਦ ਵੇਖ ਰਹੇ ਹਨ। ਸੂਤਰਾਂ ਮੁਤਾਬਿਕ ਸਰਕਾਰ ਹਰ ਰਾਜ ਦੇ ਕਿਸਾਨਾਂ ਲਈ ਵੱਖਰੀ ਰਣਨੀਤੀ ਤਿਆਰ ਕਰ ਰਹੀ ਹੈ। ਉੱਧਰ ਖੇਤੀ ਕਾਨੂੰਨਾਂ ਵਿਰੁੱਧ ਕਿਸਾਨ ਅੰਦੋਲਨ ਦੇ 19ਵੇਂ ਦਿਨ ਕੇਂਦਰ ਸਰਕਾਰ ਖਿਲਾਫ ਰੋਸ ਹੋਰ ਵੱਧ ਗਿਆ ਹੈ। ਕਿਸਾਨ ਅੱਜ ਦਿੱਲੀ ਦੀਆਂ ਸਰਹੱਦਾਂ ਤੇ ਭੁੱਖ ਹੜਤਾਲ ਤੇ ਬੈਠੇ ਹਨ। ਏਅਰ ਇੰਡੀਆ ਨੂੰ ਬ੍ਰਿਟੇਨ ਦੀ ਅਦਾਲਤ ਨੇ ਦਿੱਤੀ ਰਾਹਤ, ਜਾਣੋ ਪੂਰਾ ਮਾਮਲਾ। ਜੀ ਹਾਂ, ਦੱਸ ਦਈਏ ਕਿ ਸੰਕਟ ਨਾਲ ਜੂਝ ਰਹੀ ਸਰਕਾਰੀ ਏਅਰਲਾਈਨ ਏਅਰ ਇੰਡੀਆ ਨੂੰ ਬ੍ਰਿਟੇਨ ਵਿੱਚ ਕੁਝ ਰਾਹਤ ਮਿਲੀ ਹੈ। ਬ੍ਰਿਟੇਨ ਦੀ ਇੱਕ ਅਦਾਲਤ ਨੇ ਏਅਰ ਇੰਡੀਆ ਨੂੰ $17.6 million ਦੇ ਬਕਾਏ ਦੇ ਭੁਗਤਾਨ ਲਈ ਜਨਵਰੀ ਤੱਕ ਦਾ ਸਮਾਂ ਦਿੱਤਾ। ਕੰਪਨੀ ਨੂੰ ਏਅਰਕ੍ਰਾਫਟ ਲੀਜ਼ ਦੀ ਪੇਮੈਂਟ ਕਰਨੀ ਹੈ। ਜੱਜ ਨੇ ਕੰਪਨੀ ਦੀ ਇਸ ਦਲੀਲ ਨੂੰ ਸਵੀਕਾਰ ਕਰ ਲਿਆ ਕਿ COVID-19 ਲੌਕਡਾਊਨ ਕਾਰਨ ਜਹਾਜ਼ਾਂ ਦੀ ਆਪਰੇਟਿੰਗ ਨਹੀਂ ਹੋ ਸਕੀ, ਜਿਸ ਨਾਲ ਕੰਪਨੀ ਦੀ ਆਰਥਿਕ ਸਥਿਤੀ ਖਰਾਬ ਹੋਈ। ਜੱਜ ਸਾਈਮਨ ਸਾਲਦੇਜੋ ਨੇ ਇਸ ਗੱਲ ਲਈ ਏਅਰ ਇੰਡੀਆ ਦੀ ਖਿਚਾਈ ਕੀਤੀ ਕਿ ਉਸਨੇ ਸਮੇਂ ਸਿਰ ਕੰਮ ਨਹੀਂ ਕੀਤਾ। ਏਅਰ ਇੰਡੀਆ ਨੇ ਚਾਈਨਾ ਏਅਰਕ੍ਰਾਫਟ ਲੀਜ਼ਿੰਗ ਕੰਪਨੀ ਲਿਮਟਿਡ ਦਾ $17.6 million ਬਕਾਇਆ ਹੈ। ਜੱਜ ਨੇ ਕੰਪਨੀ ਨੂੰ 11 ਜਨਵਰੀ 2021 ਤੱਕ ਇਸ ਦਾ ਭੁਗਤਾਨ ਕਰਨ ਦਾ ਆਦੇਸ਼ ਦਿੱਤਾ।
मोदी नाल सियासी पेच फसाउण दे मूड विच किसान मोर्चे विच हो सकदा नवी पार्टी दा ऐलान। जी हां, दस दईए कि सूबे अंदर 2022 विच अपनी होंद बचाउण लई वख-वख सियासी पार्टियां किसानां वल्लों विड्डे दिल्ली अंदोलन ते दा पेच खेड रहियां हन। भावें कि कांग्रेस, आम आदमी पार्टी, श्रोमणी अकाली दल होवे, पर हुण दिल्ली विखे किसानां ते होए बेतहाशा इकट्ठ दी देश दे प्रधानमंत्री वल्लों खेती सोध बिलां ने कानून बना देण तों बाद करन नूं लै के चल रही कशमकश दौरान इंज प्रतीत हो रहा है कि जिवें किसानां दे संघर्ष विचों अन्ना हजारे दे अंदोलन वांग इक नवीं सियासी पार्टी जन्म लवेगी। सूत्रां तों पता लगा है कि इस अंदोलन उपरंत पूरे भारत विच किसान भलाई पार्टी दे नाम नाल नवीं पार्टी दा जन्म होना लगभग तय नजर आ रहा है, जिस दौरान पंजाब दे नामवर गायक, कलाकार, कमेडी कलाकार, भारतीय जथेबंदियां ते समाज सेवी संस्थावां दी खुले समर्थन ते आ सकदियां हन। दोस्तों, जे तुहानूं इह साडी जानकारी वधिया लगी तां कमेंट करके दस्सिओ, लाइक अते शेयर जरूर करिओ अते साडे चैनल नूं सबसक्राइब करना ना भुल्लिओ। धन्नवाद।